ਆ ਬਦਮਾਸ਼ ਐਡਾ ਪਾਗਲ ਆ ਇਹਦੇ ਕੋਲ 4 ਰੁਪਏ ਆਏ ਇਹਨੇ ਪਿਸਤੌਲ ਲੈਣ ਦੀ ਉਹਦੀ ਜਿਹਦੀ ਲੱਕੜ ਦੀ ਮੁੱਠ ਹੁੰਦੀ ਆ ਇਹਨੇ 3-4 ਫੈਰ ਕੀਤੇ ਉਹਨੂੰ ਅੱਗ ਪੈ ਗਈ ਇਹਦਾ ਆਪਣਾ ਹੱਥ ਸੜ ਗਿਆ ਬਦਮਾਸ਼ ਨੂੰ ਤੁਸੀਂ ਮਿਨੀ ਬਦਮਾਸ਼ ਆਪਣੇ ਘਰ ਮਕੈਨਿਕ ਲੈ ਗਿਆ ਮੈਂ ਕਿਹਾ ਖੈਰ ਕਹਿੰਦਾ ਘਰ ਦੇ ਹਾਲਾਤ ਨਹੀਂ ਠੀਕ ਉਹ ਠੀਕ ਕਰਾ ਦੇ ਮਕੈਨਿਕ ਕੋ ਵਾਹ ਵਾਹ ਆਈ ਨੇ ਇੱਕ ਜਗ੍ਹਾ ਤੇ 5-6 ਫੈਰ ਇਕੱਠੇ ਹੀ ਕਰਤੇ ਠਾ ਠਾ ਤੇ ਐ ਕਰਕੇ ਡੱਬ ਨਾਲ ਲਾਇਆ ਮਾਸ ਸੜ ਗਿਆ ਉਹ ਜਦੋਂ ਇਕੱਠੇ ਫੈਰ ਕਰੀਏ ਪਿਸਤੌਲਾਂ ਗਰਮ ਹੋ ਜਾਂਦੀਆਂ ਨੇ ਤੁਹਾਨੂੰ ਇਹਨਾਂ ਗੱਲਾਂ ਦਾ ਕੀ ਪਤਾ ਹਾਏ ਹਾਏ ਇੱਕ ਬੰਦੇ ਨੇ ਕਿਹਾ ਮੈਂ ਤੇਰੇ ਕੰਨ 'ਚ ਗੋਲੀ ਮਾਰਨੀ ਉਹਨੇ ਕੰਨ 'ਚ ਗੋਲੀ ਮਾਰੀ ਟਨ ਦੀ ਆਵਾਜ਼ ਆ ਕੇ ਗੋਲੀ ਥੱਲੇ ਡਿੱਗ ਪਈ ਇਹਨੇ ਕੰਨ 'ਚ ਠੀਪਾ ਪਾਇਆ ਸੀ